Hello guys, today we are here with iPhone 13 and ਇਹ ਆਪਾਂ ਪਰਚੇਸ ਕੀਤਾ ਵਾ ਫਲਿੱਪਕਾਰਟ ਬਿਗ ਬਿਲੀਅਨ ਸੇਲ ਤੋਂ ਉੱਥੋਂ ਆਰਡਰ ਕੀਤਾ ਸੀ ਆਪਾਂ ਫਸਟ ਡੇ ਅਤੇ ਆਪਾਂ ਰਿਸੀਵ ਕਰ ਲਿਆ ਵਾ ਅਤੇ ਹੁਣ ਆਪਾਂ ਇਹਦੀ ਕਰਾਂਗੇ ਅਨਬੋਕਸਿੰਗ ਅਤੇ ਇਹਦਾ ਕਲਰ ਵੇਰੀਐਂਟ ਤੁਸੀਂ ਦੇਖ ਸਕਦੇ ਹੋ ਕਿਹੜਾ ਵਾ ਮਿਡ ਨਾਈਟ 128 GB ਇਹਦੀ ਮੈਮਰੀ ਆ ਅਤੇ ਇਹ ਬੇਸ ਮਾਡਲ ਆ ਆਈਫੋਨ 13 ਦਾ 13 ਸੀਰੀਜ਼ ਦਾ ਐਂਡ चलो आप करते हैं ओपन वाओ बहुत सोहना लग रहा देखने ते बड़ा ही प्यारा कलर है मैनू बहुत पसंद है ब्लैक कलर रहे मिडनाइट वाओ अमेजिंग इनू आप करते हैं हुण ऑन ये हो रहा स्टार्ट इन आप साइड पर रख दें तो आप देखते हैं ये की मिले अपन ये आप चार्जिंग वायर मिली आ जी टाइप सी अडाप्टर आप नहीं मिले अडाप्टर अपन अलग तो बाय करना पैना वा तो ये अपने को सिम ट्रे कढ़न लई पिन एंड एप्पल का एक स्टिकर जिहड़ा आपां कितें भी यूज़ कर सकते हैं तो ये अपने को कुछ इंस्ट्रक्शन लिखिया हुई ने इन्होंने जिहड़ी आप रीड करके आप आईफोन की सैटिंग कर सकते हैं सेफ्टी गाइडलाइनस वगैरह सब कुछ ये मैनशन ये आप फिलहाल डिटेल दे विच नहीं पढ़ते साइड पर रख दें भी नहीं पै रही है चलो लेव इट ओके गाइस नमस्ते बाय डिफॉल्ट यह कुछ लैंग्वेज दे विच अपने आप हैलो नमस्ते जां कुछ होर लिख के दिखाता है तुहानू ओके गाइस जदों आपां इहनू ओपन करते हैं पहले नंबर पर आ जाता अपने को लैंगुएजिज लैंगुएज आप सिलेक्ट करेंगे इतने इंग्लिश तो अपने को होर भी ऑप्शन अवेलेबल ने होर कंट्रीज़ की लैंगुएजिज ने तो जिमें कि हुण पुर्तगाल की लैंगुएज आ हिंदी लैंगुएज आ इटालीयन लैंगुएज आ तो आप सिलेक्ट कर रहे हैं इंग्लिश क्योंकि ग्लोबली इंग्लिश चलती आ तो आप अगे देख रहे हैं अगे अपने को ऑप्शन आ गया कंट्रीज़ एंड रीजन का एंड इतने ग्लोब दी सारी कंट्रीज आ गई ने ते आपां इंडिया दे विच रहने तो आप इंडिया सिलेक्ट करांगे इहदे विचों एंड इंडिया अवेलेबल अपने कोल इंडिया आप सिलेक्ट कर ली एंड उस तो बाद अपने कोल ऑप्शन आ जांदा अगर आप प्रीवियस यूजर आईफोन एप्पल यूज़ कर रहे हैं आप एप्पल का कोई प्रोडक्ट यूज़ कर रहे हैं चाहे वह आईपैड है या फिर आईफोन तो उसका आप सैटिंग्स इतों साइन इन करके आप ब्लूटूथ ऑन करके नीयर बाय रख के वो सारिया सैटिंग्स डाटा वगैरह ट्रांसफर कर सकते हैं इंस्टेंटली एंड आप सैटअप मैनुअली करते हैं क्योंकि आप प्रीवियस यूजर है नहीं गए उस तो बाद लैंगुएज ऑप्शन दे देता रिटन लैंगुएज एंड स्पोकन लैंगुएज जो ये आईफोन अंडरसटैंड कर सकता वा आप इतने वो सिलेक्ट की हुई हैं इंग्लिश जी लैंगुएज है वह कीबोर्ड पर भी अपनी इंग्लिश चलेगी तो डिक्टेशन लई जो आप सीरी दे गल करनी है वह भी इंग्लिश दे विच होएगी वो इत्थे आपां सिलेक्ट कीती हुई है तो आप उस चीज़ नूं कंटिन्यू कर रहे हैं उस सैटिंग्स दे नाल जो पहला आपां नूं इन्होंने शो कीतियां ने उस तो बाद अपने कोल वाईफाई आ जांदा वाईफाई सिलेक्ट करके इंटरनेट का ऑप्शन सिलेक्ट करके आप इंटरनेट दे नाल कनैक्ट करके इहदियां सैटिंग्स कर सकते हैं कंटिन्यू कर सकते हैं इत्थे जो वाईफाई अवेलेबल ने मेरे नीयर बाय वह मैं सिलेक्ट कर रहा इत्थे जिहड़ा मेरा अपना वाईफाई है वह वाईफाई है वाईफाई 2 वो मैं इत्थे हुण पासवर्ड वगैरह भरूंगा तो उन्होंने ज्वाइन करूँगा ओके गाइज मैं पासवर्ड भर दिता तो उन्होंने कनैक्ट किया उस तो बाद कुछ समा लै रहे हैं दस्या भी सैटिंग्स एक्टिवेट कर सब कुछ एक्टिवेट कर कुछ समा लगेगा तो आप कुछ समय लिए वेट करना पैना वा तो उस समय आप हार्डवेयर चैक करते हैं जस जदों तक यह समा लै रहा वा देख सकते हैं साइड एंगल तो राइट साइड एंगल तो
ਬਿਲਕੁਲ ਇਹ ਕਲੀਨ ਆ, ਕੋਈ ਇਦਾਂ ਦਾ ਕੋਈ ਸਾਈਨ ਨਹੀਂ ਲੱਗ ਰਿਹਾ ਕਿ ਇਹ ਪਹਿਲਾਂ ਯੂਜ਼ ਹੋਇਆ ਹੋਇਆ ਪ੍ਰੋਡਕਟ, ਕਿਉਂਕਿ ਐਪਲ ਦੀ ਜੋ ਇਹ ਸੇਲ ਲੱਗੀ ਸੀ, ਇਹ ਐਪਲ ਦੀ ਸੇਲ ਲੱਗੀ ਸੀ ਫਲਿੱਪਕਾਰਟ ਦੇ ਉੱਤੇ। ਫਲਿੱਪਕਾਰਟ ਦੇ ਉੱਤੇ ਆਪਾਂ ਨੂੰ ਕਾਫੀ ਡਿਸਕਾਊਂਟ 'ਚ ਮਿਲਿਆ ਸੀਗਾ, ਤਾਂ ਡਿਸਕਾਊਂਟ ਦੇ ਵਿੱਚ ਇਹ ਵੀ ਹੋ ਸਕਦਾ ਸੀਗਾ ਕਿ ਉਹ ਪ੍ਰੋਡਕਟ ਕੁਛ ਛੇੜਖਾਨੀ ਕਰਕੇ, ਚੇਂਜਸ ਵਗੈਰਾ ਕਰਕੇ ਆਪਾਂ ਨੂੰ ਡਿਲੀਵਰ ਕਰਨ। ਉੱਦਾਂ ਦਾ ਇਹਦੇ ਨਾਲ ਕੁਝ ਛੇੜਖਾਨੀ ਕੀਤੀ ਲੱਗਦੀ ਨਹੀਂ, ਕਿ ਜੋ ਕਿ ਬੈਕ ਤੋਂ ਵੀ ਆਪਾਂ ਦੇਖ ਸਕਦੇ ਹਾਂ, ਬੈਕ ਤੋਂ ਵੀ ਪੂਰੀ ਰਿਫਲੈਕਸ਼ਨ ਘੈਂਟ ਪੈ ਰਹੀ ਆ, ਅਤੇ ਨੀਚਿਓਂ ਵੀ ਆਪਾਂ ਦੇਖੀਏ ਤਾਂ ਜੋ ਇਹਦੇ ਸਕਰਿਊ ਲੱਗੇ ਹੋਏ, ਸਕਰਿਊ ਵੀ ਪੂਰੇ ਬ੍ਰੈਂਡ ਨਿਊ ਲੱਗ ਰਹੇ ਨੇ, ਕੋਈ ਇੱਦਾਂ ਨਹੀਂ ਲੱਗ ਰਿਹਾ ਕਿ ਸਕਰਿਊ ਦੇ ਨਾਲ ਕੋਈ ਛੇੜਖਾਨੀ ਕੀਤੀ ਵੀ ਆ, ਓਪਨ ਕਰਨ ਦੀ ਕੋਸ਼ਿਸ਼ ਕੀਤੀ ਵੀ ਆ। ਅਤੇ ਓਕੇ ਗਾਇਸ, ਇਹਦੇ ਵਿੱਚ ਹੁਣ ਇਹ ਹੋ ਚੁੱਕਿਆ ਹੈ ਓਪਨ ਅੱਗੇ, ਅਤੇ ਡਾਟਾ ਐਂਡ ਪ੍ਰਾਈਵੇਸੀ ਦੀ ਇਹ ਆਪਸ਼ਨਸ ਦੇ ਰਿਹਾ ਵਾ, ਅਤੇ ਇਹ ਆਪਾਂ ਨੂੰ ਇੰਸਟਰਕਸ਼ਨਸ ਦੇ ਰਿਹਾ ਵਾ ਕਿ ਐਪਲ ਤੁਹਾਡੀਆਂ ਡਾਟਾ, ਜਿਹੜਾ ਪਰਸਨਲ ਡਾਟਾ ਵਾ ਉਹ ਯੂਜ਼ ਕਰੇਗਾ, ਉਹ ਤੁਸੀਂ ਡਿਟੇਲਸ ਐਂਟਰ ਕਰਨੀਆਂ ਨੇ। ਮੈਂ ਉਹ ਕੰਟੀਨਿਊ ਕਰ ਰਿਹਾ, ਐਗਰੀ ਕਰ ਰਿਹਾ ਉਹਨਾਂ ਨਾਲ, ਅਤੇ ਉਹ ਫੇਸ ਆਈਡੀ ਨੂੰ ਸੈਟਅਪ ਕਰਨ ਦੀ ਗੱਲ ਕਰ ਰਿਹਾ, ਅਤੇ ਆਪਾਂ ਫੇਸ ਆਈਡੀ ਫਿਲਹਾਲ ਸੈਟਅਪ ਨਹੀਂ ਕਰਦੇ, ਇਹਨੂੰ ਆਪਾਂ ਸੈਟਅਪ ਲੇਟਰ 'ਤੇ ਕਲਿੱਕ ਕਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਪਾਸਕੋਡ ਦਾ ਆਪਸ਼ਨ ਦੇ ਰਿਹਾ ਵਾ ਵੀ ਆਪਾਂ ਕਿਹੜਾ ਪਾਸਕੋਡ ਯੂਜ਼ ਕਰਨਾ ਵਾ। ਇੱਥੇ ਇਹਨਾਂ ਨੇ ਬਾਈ ਡਿਫੋਲਟ 6 ਡਿਜ਼ਿਟ ਦਾ ਆਪਾਂ ਨੂੰ ਆਪਸ਼ਨ ਦਿੱਤਾ ਵਾ, ਬਟ ਨਾਲ ਆਪਾਂ ਆਪਸ਼ਨ ਦਿੱਤਾ ਵੀ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਚੂਜ਼ ਕਰ ਸਕਦੇ ਹੋ, ਵੀ ਕਸਟਮ ਅਲਫਾਬੈਟਿਕਲੀ ਕੋਡ ਵੀ ਯੂਜ਼ ਕਰ ਸਕਦੇ ਆ, ਕਸਟਮ ਨਮੈਰਿਕ ਕੋਡ ਵੀ ਯੂਜ਼ ਕਰ ਸਕਦੇ ਆ, 4 ਡਿਜਿਟ ਨਮੈਰਿਕ ਕੋਡ ਜਾਂ ਡੋਂਟ ਯੂਜ਼ ਪਾਸਕੋਡ, ਇਹ ਵੀ ਆਪਸ਼ਨ ਦਿੱਤਾ ਵੀ ਅਗਰ ਤੁਸੀਂ ਪਾਸਕੋਡ ਨਹੀਂ ਯੂਜ਼ ਕਰਨਾ ਤਾਂ ਉਹ ਤੁਸੀਂ ਇੱਥੋਂ ਸਿਲੈਕਟ ਕਰ ਸਕਦੇ ਹੋ। ਮੈਂ ਇੱਥੇ ਫਿਲਹਾਲ ਸਿਲੈਕਟ ਕਰੂੰਗਾ ਡੋਂਟ ਯੂਜ਼ ਪਾਸਕੋਡ, ਉਹ ਵੈਰੀਫਾਈ ਕਰ ਰਿਹਾ ਕਿ ਤੁਸੀਂ ਸੱਚੀ ਨਹੀਂ ਯੂਜ਼ ਕਰਨਾ ਚਾਹੁੰਦੇ, ਕਿਉਂਕਿ ਇਹ ਹਾਈਲੀ ਰਿਕਮੈਂਡ ਆ, ਤੁਹਾਡਾ ਪਰਸਨਲ ਡਾਟਾ ਇਸ ਫੋਨ ਦੇ ਵਿੱਚ ਬਹੁਤ ਹੋਏਗਾ, ਕਿਉਂਕਿ ਆਪਾਂ ਮੋਸਟਲੀ ਫੋਨ ਦੇ ਵਿੱਚ ਬਹੁਤ ਕੁਛ ਸਟੋਰ ਕਰਕੇ ਰੱਖਦੇ ਹਾਂ। ਮੈਂ ਇੱਥੇ ਫਿਲਹਾਲ ਕਰੂੰਗਾ ਡੋਂਟ ਯੂਜ਼ ਪਾਸਕੋਡ। ਓਕੇ, ਉਸ ਹਿਸਾਬ ਨਾਲ ਸੈਟਿੰਗਸ ਹੋ ਰਹੀਆਂ ਨੇ ਉੱਤੇ, ਇਹਨਾਂ ਨੇ ਆਪਾਂ ਨੂੰ ਸਾਈਨ ਦੇ ਥਰੂ ਆਪਾਂ ਨੂੰ ਦਿਖਾ ਰਿਹਾ ਵੀ ਉਹ ਪ੍ਰੋਸੈਸਿੰਗ ਚੱਲ ਰਹੀ ਆ। ਓਕੇ, ਇਸ ਤੋਂ ਬਾਅਦ ਆਪਣੇ ਕੋਲ ਆਪਸ਼ਨਸ ਹੋਰ ਆ ਜਾਂਦੇ ਨੇ ਵੀ ਤੁਸੀਂ ਆਪਣਾ ਆਈਕਲਾਊਡ ਦਾ ਬੈਕਅਪ ਲੈ ਸਕਦੇ ਹੋ, ਰੀਸਟੋਰ ਕਰ ਸਕਦੇ ਹੋ। ਤੁਸੀਂ ਅਗਰ ਐਪਲ ਆਈ ਡੀ ਦੇ ਵਿੱਚ ਤੁਸੀਂ ਆਪਣਾ ਡਾਟਾ ਪਹਿਲਾਂ ਸਟੋਰ ਕੀਤਾ ਹੋਇਆ ਵਾ, ਬੈਕਅਪ ਲਿਆ ਹੋਇਆ, ਜਾਂ ਤੁਸੀਂ ਮੈਕਬੁੱਕ ਦੇ ਜਾਂ ਪੀਸੀ ਦੇ ਵਿੱਚ ਆਪਣਾ ਆਈਫੋਨ ਦਾ ਡਾਟਾ ਸਟੋਰ ਕੀਤਾ ਹੋਇਆ ਸੈਟਿੰਗ ਸਟੋਰ, ਤੁਸੀਂ ਆਪਣਾ ਐਪਲ ਦੇ ਮੈਕਬੁੱਕ ਤੋਂ ਜਾਂ ਪੀਸੀ ਦੇ ਉੱਤੇ ਜਿੱਥੇ ਤੁਹਾਡਾ ਡਾਟਾ ਸਟੋਰ ਆ ਆਈਫੋਨ ਦਾ, ਤੁਸੀਂ ਉੱਥੋਂ ਇਹਨੂੰ ਰੀਸਟੋਰ ਕਰ ਸਕਦੇ ਹੋ, ਜਾਂ ਆਈਫੋਨ ਤੋਂ ਡਾਇਰੈਕਟਲੀ ਟ੍ਰਾਂਸਫਰ ਕਰ ਸਕਦੇ ਹੋ, ਜਾਂ ਐਂਡਰਾਇਡ ਤੋਂ ਤੁਸੀਂ ਹੈ ਨਾ ਆਈਫੋਨ ਦੇ ਵਿੱਚ ਆਉਣਾ ਵਾ ਤਾਂ ਉਹ ਤੁਸੀਂ ਕਰ ਸਕਦੇ ਹੋ। ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਐਂਡਰਾਇਡ ਤੋਂ ਡਾਟਾ ਟ੍ਰਾਂਸਫਰ ਕਰਨਾ ਸਿਖਾਵਾਂਗੇ, ਅਤੇ ਕਿਵੇਂ ਡਾਟਾ ਟ੍ਰਾਂਸਫਰ ਐਪਲ ਦੇ ਵਿੱਚ ਹੋ ਸਕਦਾ ਵਾ, ਕਿਵੇਂ ਤੁਸੀਂ ਆਪਣਾ ਵਟਸਐਪ ਦਾ ਸਾਰਾ ਡਾਟਾ ਇਸ ਦੇ ਵਿੱਚ ਲੈ ਕੇ ਆ ਸਕਦੇ ਹੋ, ਜਾਂ ਹੋਰ ਕੋਈ ਵੀ ਡਾਟਾ, ਕੋਈ ਵੀ ਬੈਕਅਪ ਤੁਸੀਂ ਇਹਦੇ ਵਿੱਚ ਲੈ ਕੇ ਆ ਸਕਦੇ ਹੋ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅਤੇ ਹੁਣ ਮੈਂ ਇੱਥੇ ਆਪਸ਼ਨ ਯੂਜ਼ ਕਰ ਰਿਹਾ ਹਾਂ ਡੋਂਟ ਟ੍ਰਾਂਸਫਰ ਐਪਸ ਐਂਡ ਡਾਟਾ, ਜੋ ਆਪਾਂ ਨੂੰ ਲਾਸਟ ਦੇ ਅਵੇਲੇਬਲ ਆ। ਓਕੇ, ਉਸ ਤੋਂ ਬਾਅਦ ਇਹ ਆਪਾਂ ਨੂੰ ਆਪਸ਼ਨ ਦਿੰਦਾ ਐਪਲ ਆਈ ਡੀ ਕ੍ਰੀਏਟ ਕਰਨ ਦੀ, ਅਗਰ ਤੁਹਾਡੇ ਕੋਲ ਪਹਿਲਾਂ ਐਪਲ ਆਈ ਡੀ ਹੈ ਤਾਂ ਤੁਸੀਂ ਇੱਥੇ ਡਾਇਰੈਕਟਲੀ ਐਂਟਰ ਕਰਕੇ ਆਪਦਾ ਲੌਗਇਨ ਕਰ ਸਕਦੇ ਹੋ, ਮੋਬਾਈਲ ਨੰਬਰ ਤੋਂ ਵੀ ਲੌਗਇਨ ਹੋ ਸਕਦਾ ਵਾ ਜੋ ਐਪਲ ਆਈ ਡੀ ਦੇ ਨਾਲ ਕਨੈਕਟਡ ਹੋਏਗਾ। ਅਗਰ ਨਹੀਂ ਹੈ ਤਾਂ ਤੁਸੀਂ ਇੱਥੇ ਹੈ ਨਾ ਫੋਰਗਟ ਪਾਸਵਰਡ ਔਰ ਡੋਂਟ ਹੈਵ ਐਪਲ ਆਈ ਡੀ 'ਤੇ ਕਲਿੱਕ ਕਰਕੇ ਤੁਸੀਂ ਆਪਣੀ ਆਈ ਡੀ ਜਨਰੇਟ ਕਰ ਸਕਦੇ ਹੋ, ਅਤੇ ਇੱਥੇ ਆਪਸ਼ਨਸ ਆ ਜਾਂਦੇ ਆ ਆਪਣੇ ਕੋਲ ਸਾਰੇ, ਅਤੇ ਇਹ ਆਪਣੇ ਕੋਲ ਆਲਰੇਡੀ ਆਈ ਡੀ ਹੈ ਤਾਂ ਇਸ ਕਰਕੇ ਮੈਂ ਲੌਗਇਨ ਹੀ ਕਰੂੰਗਾ ਡਾਇਰੈਕਟ। ਗਾਇਜ਼, ਹੁਣ ਮੈਂ ਲੌਗਇਨ ਕਰ ਲਿਆ ਵਾ, ਉਸ ਤੋਂ ਬਾਅਦ ਇਹ ਕੁਝ ਟਰਮ ਐਂਡ ਕੰਡੀਸ਼ਨਸ ਮੈਨੂੰ ਦੱਸ ਰਿਹਾ ਵਾ ਵੀ ਐਗਰੀ ਕਰੋ ਜਾਂ ਡਿਸਐਗਰੀ ਕਰੋ, ਅਤੇ ਜੋ ਵੀ ਇਹਦੀਆਂ ਇੰਪੋਰਟੈਂਟ ਟਰਮ ਐਂਡ ਕੰਡੀਸ਼ਨਸ ਨੇ। ਇਹ ਉੱਤੇ ਆਪਸ਼ਨਸ ਇਹ ਵੀ ਦੇ ਰਿਹਾ ਵਾ ਵੀ ਇਹ ਤੁਸੀਂ ਆਪਣੀ ਮੇਲ ਦੇ ਥਰੂ ਸੈਂਡ ਕਰ ਸਕਦੇ ਹੋ, ਆਪਣੇ ਆਪ ਨੂੰ ਮੇਲ ਦੇ ਵਿੱਚ ਰੱਖ ਸਕਦੇ ਹੋ, ਅਤੇ ਉੱਥੇ ਤੁਸੀਂ ਰੀਡ ਕਰ ਸਕਦੇ ਹੋ ਦੁਬਾਰਾ ਇਹਨੂੰ ਚੰਗੀ ਤਰ੍ਹਾਂ। ਇੱਥੇ ਮੈਂ ਰੀਡ ਕਰ ਲਈਆਂ ਨੇ ਇਹ ਇੰਸਟਰਕਸ਼ਨਸ, ਐਂਡ 'ਤੇ ਮੈਂ ਐਗਰੀ 'ਤੇ ਕਲਿੱਕ ਕਰ ਰਿਹਾ ਵਾਂ। ਅਗਰ ਇਹਨੂੰ ਆਪਾਂ ਨਹੀਂ ਰੀਡ ਕਰਦੇ ਤਾਂ ਕੁਝ ਚੀਜ਼ਾਂ ਆਪਾਂ ਨੂੰ ਇਸ ਚੀਜ਼ ਜੋ ਇਹਦੀਆਂ ਐਪਲ ਦੀਆਂ ਕੰਡੀਸ਼ਨਸ ਨੇ, ਟਰਮਸ ਨੇ, ਉਹ ਆਪਾਂ ਨੂੰ ਨਹੀਂ ਪਤਾ ਲੱਗਦੀਆਂ, ਇਸ ਲਈ ਮੈਂ ਉਹ ਰੀਡ ਕਰਨੀਆਂ ਜ਼ਰੂਰੀ ਨੇ, ਅਤੇ ਮੈਂ ਰੀਡ ਕੀਤੀਆਂ ਨੇ। ਐਗਰੀ ਕਲਿੱਕ ਕਰ ਰਿਹਾ ਵਾਂ। ਐਗਰੀ ਕਰਨ ਤੋਂ ਬਾਅਦ ਇਹ ਕੁਝ ਸਮਾਂ ਲਏਗਾ ਸੈਟਅਪ ਹੋਣ ਦੇ ਲਈ, ਸਾਰੀ ਸੈਟਿੰਗਸ ਕਰਨ ਲਈ, ਅਤੇ ਸੈਟਅਪ ਕਰ ਰਿਹਾ ਹੈ, ਅਤੇ ਪ੍ਰੋਸੈਸਿੰਗ ਦਾ ਆਪਾਂ ਨੂੰ ਸਾਈਨ ਸ਼ੋ ਹੋ ਰਿਹਾ ਹੈ ਇੱਥੇ। ਓਕੇ, ਜੋ ਮੇਰੀ ਪਹਿਲਾਂ ਆਈ ਡੀ ਸੀ ਤਾਂ ਉਸ ਦੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡਾ ਪਹਿਲਾਂ ਪਾਸਕੋਡ ਕੀ ਸੀਗਾ, ਕਿਉਂਕਿ ਜਦੋਂ ਮੈਂ ਪਹਿਲਾਂ ਆਈ ਡੀ ਚਲਾ ਰਿਹਾ ਸੀ ਜਿਸ ਆਈਫੋਨ ਦੇ ਉੱਤੇ, ਉਸ ਆਈਫੋਨ ਦੇ ਉੱਤੇ ਜੋ ਪਾਸਕੋਡ ਮੇਰਾ ਲੱਗਿਆ ਹੋਇਆ ਸੀ ਉਹ ਇਹਨਾਂ ਨੇ ਹੁਣ ਮੇਰੇ ਤੋਂ ਡਿਮਾਂਡ ਕੀਤੀ ਹੈ, ਅਤੇ ਉਹ ਮੈਂ ਐਂਟਰ ਕਰਨ ਲੱਗਿਆ ਵਾਂ। ਅਗਰ ਤੁਹਾਨੂੰ ਉਹ ਪਾਸਕੋਡ ਨਹੀਂ ਵੀ ਯਾਦ ਤਾਂ ਉਹ ਇੱਥੇ ਆਪਸ਼ਨ ਦੇ ਦਿੰਦੇ ਆ ਡੋਂਟ ਨੋ ਆਈਫੋਨ ਪਾਸਕੋਡ,
ਤਾਂ ਉਹ ਸੈਟਿੰਗਸ ਆਪਾਂ ਦੇਖ ਲੈਂਦੇ ਹਾਂ। ਵੈਸੇ ਮੈਨੂੰ ਯਾਦ ਆ, ਇੱਕ ਵਾਰ ਆਪਾਂ ਉਹ ਦੇਖ ਲੈਂਦੇ ਹਾਂ ਕੀ ਹੈ ਉਹ ਸੈਟਿੰਗਸ। ਇੱਥੇ ਆਪਣੇ ਕੋਲ ਆਪਸ਼ਨਸ ਆ ਜਾਂਦਾ ਵਾ, ਐਂਟਰ ਪਾਸਕੋਡ ਲੇਟਰ। ਓਕੇ, ਮੈਂ ਪਾਸਕੋਡ ਲੇਟਰ ਕਰ ਦਿੰਦਾ ਵਾ, ਤਾਂ ਇਹ ਪ੍ਰੋਸੈਸਿੰਗ ਸ਼ੋਅ ਕਰ ਰਿਹਾ ਵਾ ਆਪਾਂ ਨੂੰ ਉੱਪਰ। ਦੇਖਦੇ ਹਾਂ ਅੱਗੇ ਕੀ ਹੁੰਦਾ ਵਾ। ਮੇਕ ਦਿਸ ਯੂਰ ਨਿਊ ਆਈਫੋਨ। ਓਕੇ, ਹੇਅਰ ਇਜ਼ ਐਵਰੀਥਿੰਗ ਸੈਟ ਅਪ ਐਂਡ ਯੂ ਹੈਡ ਇਟ ਔਨ ਯੂਰ ਅਦਰ ਆਈਫੋਨ। ਇਹ ਆਪਣੇ ਕੋਲ ਆਪਸ਼ਨਸ ਆ ਗਿਆ, ਡੋਂਟ ਟ੍ਰਾਂਸਫਰ ਐਪਸ ਐਂਡ ਡਾਟਾ ਸੈਟਿੰਗਸ, ਸਭ ਕੁਛ। ਮੈਂ ਕੰਟੀਨਿਊ ਕਰ ਰਿਹਾ ਇਹਨੂੰ। ਸੀਰੀ ਸੈਟਿੰਗਸ ਕਰ ਲਈ, ਉਹ ਕਹਿ ਰਹੇ ਨੇ ਕਿ ਤੁਸੀਂ ਸੀਰੀ ਦੀਆਂ ਸੈਟਿੰਗਸ ਕਰੋ ਤਾਂ ਜੋ ਤੁਹਾਨੂੰ ਈਜ਼ੀ ਹੋਵੇ ਮੋਬਾਈਲ ਯੂਜ਼ ਕਰਨਾ, ਆਈਫੋਨ ਯੂਜ਼ ਕਰਨਾ। ਮੈਂ ਫਿਲਹਾਲ ਸੀਰੀ ਸੈਟਿੰਗਸ ਨਹੀਂ ਕਰ ਰਿਹਾ, ਸੈਟਅਪ ਲੇਟਰ ਕਰ ਰਿਹਾ। ਗਾਈਸ, ਆਈਫੋਨ ਨੇ ਵੈਲਕਮ ਕਰ ਦਿੱਤਾ ਵਾ ਆਪਾਂ ਨੂੰ, ਇਹਦੀਆਂ ਸਾਰੀਆਂ ਸੈਟਿੰਗਸ ਹੋ ਚੁੱਕੀਆਂ ਨੇ। ਇਹ ਕਹਿ ਰਿਹਾ ਸਵਾਈਪ ਅਪ ਟੂ ਗੈਟ ਸਟਾਰਟਡ। ਓਕੇ, ਮੈਂ ਸਵਾਈਪ ਅਪ ਕਰ ਰਿਹਾ। ਵਾਓ, ਆਪਾਂ ਹੋਮ ਸਕਰੀਨ 'ਤੇ ਆ ਗਏ ਹਾਂ। ਇੰਟਰਫੇਸ ਬਹੁਤ ਸੋਹਣਾ ਹੈ ਇਹਦਾ। ਮੈਂ ਤੁਹਾਨੂੰ ਚੈੱਕ ਕਰਵਾਉਂਦਾ ਇਹਦੀਆਂ ਸੈਟਿੰਗਸ ਐਂਡ ਕਨਫਿਗਰੇਸ਼ਨਸ। ਸੈਟਿੰਗਸ ਦੇ ਵਿੱਚੋਂ ਮੈਂ ਖੋਲ੍ਹਿਆ, ਡਿਟੇਲਸ ਦੇਖ ਰਿਹਾ ਹੁਣ ਆਪਾਂ ਇਹਦੀਆਂ। ਸਾਰੇ ਆਪਸ਼ਨਸ ਨੇ। ਜਰਨਲ, ਜਰਨਲ ਦੇ ਵਿੱਚ ਆਪਾਂ ਨੂੰ ਜਾ ਕੇ ਪਤਾ ਲੱਗਦਾ ਵਾ ਅਬਾਊਟ ਫੋਨ ਦੇ ਵਿੱਚ ਜਾ ਕੇ ਕਿਹੜਾ ਫੋਨ ਆ ਅਤੇ ਇਹਦਾ ਮਾਡਲ ਕਿਹੜਾ ਵਾ, ਮਾਡਲ ਨੰਬਰ ਕੀ ਆ, ਸੀਰੀਅਲ ਨੰਬਰ, ਈਚ ਐਂਡ ਐਵਰੀਥਿੰਗ ਅਵੇਲੇਬਲ ਇਨ ਦਿਸ ਸੈਟਿੰਗਸ। ਗਾਈਸ, ਸੈਟਿੰਗਸ ਦੇ ਵਿੱਚ ਇੱਕ ਹੋਰ ਆਪਸ਼ਨ ਅਵੇਲੇਬਲ ਹੁੰਦਾ ਵਾ ਆਪਣੇ ਕੋਲ। ਆਪਾਂ ਸੈਟਿੰਗਸ ਦੇ ਵਿੱਚੋਂ ਇਹ ਚੈੱਕ ਕਰ ਸਕਦੇ ਹਾਂ ਵੀ ਆਪਣੇ ਆਈਫੋਨ ਦੀ ਵਾਰੰਟੀ ਕਦੋਂ ਤੱਕ ਵੈਲਿਡ ਆ। ਉਹ ਆਪਣੇ ਕੋਲ ਅਬਾਊਟ ਦੇ ਵਿੱਚ ਜਾ ਕੇ ਲਿਮਿਟਡ ਵਾਰੰਟੀ ਦੇ ਵਿੱਚ ਆਪਸ਼ਨਸ ਅਵੇਲੇਬਲ ਆ ਜਾਂਦੇ ਆ ਆਪਾਂ ਨੂੰ। ਜਾਂ ਇਹਦੇ ਵਿੱਚ ਆਪਸ਼ਨ ਇਹ ਵੀ ਆ ਜਾਂਦਾ ਵੀ ਇਹ ਹਾਰਡਵੇਅਰ ਕਵਰ ਕਰਦਾ ਵਾ ਜਾਂ ਕੁਛ ਹੋਰ ਕਵਰ ਕਰਦਾ ਵਾ, ਠੀਕ ਹੈ, ਟੈਕਨੀਕਲ ਸਪੋਰਟ ਕਵਰ ਕਰਦਾ, ਉਹ ਸਾਰਾ ਕੁਛ ਇੱਥੇ ਡਿਟੇਲ ਆ ਜਾਂਦੀ ਆਪਾਂ ਨੂੰ। ਅਤੇ ਆਪਾਂ ਹੁਣ ਇਹਦੇ ਵਿੱਚ ਚੈੱਕ ਕਰਾਂਗੇ ਇਹਦੀ ਸਟੋਰੇਜ ਬਾਰੇ। ਸਟੋਰੇਜ ਦੇ ਵਿੱਚ ਆਪਣੇ ਅਵੇਲੇਬਲ ਆ ਵੀ ਆਪਾਂ ਨੂੰ 128 GB ਆਈਫੋਨ ਆਪਾਂ ਪਰਚੇਸ ਕੀਤਾ ਸੀ। ਇਹਦੇ ਵਿੱਚ ਆਪਾਂ ਨੂੰ ਜਿਹੜਾ ਪਹਿਲਾਂ ਇਹਨਾਂ ਨੇ iOS ਦਿੱਤਾ ਵਾ ਜਾਂ ਐਪਲੀਕੇਸ਼ਨਸ ਦਿੱਤੀਆਂ ਨੇ ਜਾਂ ਕੁਛ ਵੀ ਦਿੱਤਾ ਵਾ ਨਾ ਡਾਟਾ, ਤਾਂ ਉਹ ਇਹਨਾਂ ਨੇ ਯੂਜ਼ ਕੀਤਾ ਹੋਵੇ ਆਪਣੀ ਸਟੋਰੇਜ 11.4, ਮਤਲਬ 11.5 GB ਪਹਿਲਾਂ ਯੂਜ਼ ਕਰ ਰਹੇ ਅਤੇ ਬਾਕੀ ਜੋ ਬਚਿਆ ਉਹ ਆਪਾਂ ਯੂਜ਼ ਕਰ ਸਕਦੇ ਹਾਂ ਆਪਣੇ ਪਰਸਨਲ ਯੂਜ਼ ਦੇ ਲਈ। ਥੈਂਕ ਯੂ ਗਾਈਸ। ਬਾਕੀ ਹੋਰ ਇਹਦੀ ਰਿਲੇਟਡ, ਆਈਫੋਨ ਰਿਲੇਟਡ ਜਾਂ ਆਈਫੋਨ ਦੇ ਸੋਫਟਵੇਅਰ ਰਿਲੇਟਡ ਜਾਂ ਐਪਲੀਕੇਸ਼ਨ ਰਿਲੇਟਡ ਆਪਾਂ ਹੋਰ ਵੀ ਨਵੀਆਂ ਨਵੀਆਂ ਵੀਡੀਓਜ਼ ਬਣਾਉਂਦੇ ਰਹਾਂਗੇ ਅਤੇ ਨਵਾਂ ਜੋ ਪ੍ਰੋਡਕਟ ਮਾਰਕੀਟ ਦੇ ਵਿੱਚ ਲਾਂਚ ਹੋਏਗਾ, ਚਾਹੇ ਉਹ ਕਿਸੇ ਵੀ ਸੇਲ ਦੇ ਉੱਤੇ ਕੋਈ ਡਿਸਕਾਊਂਟ ਹੋਵੇ, ਕਿਸੇ ਵੀ ਤਰ੍ਹਾਂ ਦਾ ਕੁਛ ਵੀ ਹੋਵੇ ਮਾਰਕੀਟ ਦੇ ਵਿੱਚ ਅਵੇਲੇਬਲ, ਤਾਂ ਉਹ ਆਪਾਂ ਆਪਣੇ ਚੈਨਲ ਦੇ ਉੱਤੇ ਪਾਉਂਦੇ ਰਹਾਂਗੇ। ਉਸ ਦੇ ਲਈ ਤੁਸੀਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਐਂਡ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਵਗੈਰਾ ਸਭ ਕੁਝ ਮਿਲਦਾ ਰਹੇ। ਥੈਂਕ ਯੂ ਗਾਈਜ਼, ਟੇਕ ਕੇਅਰ, ਬਾਏ ਬਾਏ।